ਬੰਦਾ ਮੇਰਾ ਮੈਨੂੰ ਆਂਦਾ ਹੈ ਕਿ ਕੋਈ ਲੋੜ ਨਹੀਂ ਪੇਕੇ ਜਾਣ ਦੀ। ਬੇਗਮ ਉੱਥੇ ਬੜੀ ਗਰਮੀ ਹੈ, ਨਾਲੇ ਉੱਥੇ ਨਾ ਪਿੰਡ ਥਾਂ ਤੇਰੇ ਪੇਕਿਆਂ 'ਚ ਲੋਡ ਸ਼ੈਡਿੰਗ ਵੀ ਬੜੀ ਹੁੰਦੀ ਹੈ, ਏਸੀ ਵੀ ਕੰਮ ਕੋਈ ਨਹੀਂ ਕਰਦੇ, ਨਾਲੇ ਤੇਰੇ ਪੇਕਿਆਂ ਨੇ ਸੋਲਰ ਵੀ ਨਹੀਂ ਲਵਾਇਆ। ਇੱਥੇ ਤੂੰ ਏਸੀਆਂ ਅੱਗੇ ਸੌਂਦੀ ਏ, ਸੋਲਰ ਹੁੰਦਾ ਏ, ਬੱਤੀ ਨਹੀਂ ਜਾਂਦੀ, ਸਕੂਨ ਨਾਲ ਤੂੰ ਰਹਿਨੀ ਏ। ਮੈਂ ਕੋ ਭਲਾ ਕੀ ਆਖਿਆ ਇੰਨੇ ਸੋਲਰਾਂ 'ਚ ਏਸੀਆਂ ਜਿਹੜੀ ਅੱਗ ਤੁਸੀਂ ਮੇਰੇ ਕਲੇਜੇ 'ਚ ਲਾਈ ਹੈ ਨਾ, ਉਹ ਨਹੀਂ ਮੇਰੀ ਘੱਟ ਹੋ ਸਕਦੀ, ਉਹ ਨਹੀਂ ਬੁੱਝ ਸਕਦੀ ਜਿਹੜੀ ਤੁਸੀਂ ਤੀਸਾ ਮੈਨੂੰ ਦਿੰਦੇ ਜੇ। ਜਿਹੜੀ ਤੇਰੀ ਮਾਂ ਨੇ ਮੈਨੂੰ ਕਲੇਜੇ 'ਚ ਅੱਗ ਲਾਈ ਹੈ, ਉੱਥੇ ਜਾਵਾਂਗੇ ਮੈਨੂੰ ਠੰਡ ਪਏਗੀ।